ਉਹਨੂੰ ਕਿਹਾ ਕਿ ਮੈਂ ਰੁਕੀ ਜਾ ਰਿਜ਼ਲਟ ਆ ਦੇਖੋ ਤੇ ਪ੍ਰੈਸ਼ਰ ਆਉਂਦਾ ਹੁੰਦਾ ਵੜ ਗਿਆ ਆ ਦੇਖ ਪਾਈਪ ਹੋਣ ਕੀ ਹੈ ਹਲਕੀ ਉਹਦੇ ਨਾਲ ਦੋਨੇ ਕੈਪਲੀਆਂ ਦੇ ਬਲੌਗ ਨਹੀਂ ਹੈਗੀ ਪ੍ਰੈਸ਼ਰ ਆਉਂਦਾ ਹੁੰਦਾ ਵੜ ਗਿਆ ਫਿਲਟਰ ਪਾਟ ਗਿਆ ਵਿੱਚੋਂ ਨਹੀਂ ਹਲੇ ਗੈਸ ਤਾਂ ਨਹੀਂ ਭਰਦੇ ਹਲੇ ਚੈੱਕ ਕਰਦੇ ਵੀ ਚਲਾ ਜੇ ਹਾਂ ਬਾਈ ਯਾਰ